वार सिख इतिहास उत्ते बहुत वड्डा वार है जिहड़ा सिख पंथ किते बर्दाश्त नहीं करदा। जी कि सरकारां दी साजिशां ने सिख संस्थावां नूं कमजोर कर दिया। सारी साजिशां सरकारां दीआं, उन्होंने देखिया कि सिख कौम की ताकत ही अपनी संस्था है। श्रोमणी गुरुद्वारा प्रबंधक कमेटी कल्ले देश दी नहीं दुनिया की सिखां दी पार्लीमेंट है, इलैक्टेड बॉडी है। किसी धर्म विच इलैक्शन राही सिस्टम नहीं हुंदा मैनेजमेंट दा, कल्ले सिख धर्म च है ते उनू भी कमजोर करने की कोशिश लगी है। ये तो माड़ी गल की हो सकती है। सिख कौम है कि सिख कौम नू कमजोर किया जाए, सिख कौम दे विच फाड़ पाया जाए, ताकत जिहड़ी वड्डी स्ट्रेंथ है सिख कौम की उन्हें तोड़िया जाए। सुखबीर जी, लगता है होर कौम कट्ठी होएगी, एकजुट होएगी। सो बिल्कुल, श्रोमणी अकाली दल पार्टी प्रधान सुखबीर सिंह बादल मीडिया से मुखातब होंदे उन्होंने कड़े हथी लिया। तो साफ तौर पर उन्होंने सवाल खड़े करद इस गल का जिक्र किया कि जान बुझ के जी है SCPC तोड़न की कोशिश की जा रही है या फिर पंथ को तोड़न की कोशिश की जा रही है। सो दस दिए कि श्री दमदमा साहब तो रोस मार्च शुरू होया। सो पूरे मामले ते जेकर थोड़ी जी झात मारी है तो माननीय सुप्रीम कोर्ट वालों SCPC लैके जो फैसला सुनाया गया सी, उस तो बाद SCPC सरगर्म हुई कितने ना कितने उस फैसले का विरोध जताया गया ते रोस मार्च का ऐलान किया गया SCPC प्रधान एडवोकेट हरजिंदर सिंह धामी होरा द्वारा। तो उसकी जी शुरुआत है अज श्री दमदमा साहब तो शुरू हुई है। तो रोस मार्च के सुखबीर सिंह बादल सने कई होर सीनियर अकाली लीडर भी पहुँचे हुए ने। तो SCPC प्रधान एडवोकेट हरजिंदर सिंह धामी की अगुवाई दे विच ये रोस मार्च कढ़िया जा रहा, वक्त वक्त थावां ते कढ़िया जा रहा है। तो सीधे तौर पर SCPC का कहना है कि जो भी फैसला आया ये सही नहीं है माननीय सुप्रीम कोर्ट का। इस दे नाल ही जेकर गल की जाए तो अज वक्त वक्त थावां ते रोस मार्च है, जिस दे विच खास तौर पर श्रोमणी अकाली दल के आगू भी शामिल हो रहे हैं। सो सीधे तौर पर RSS नूं लैके कई वड्डे सवाल कह सकते हैं कि साफ तौर पर कहा श्रोमणी अकाली दल पार्टी प्रधान सुखबीर सिंह बादल होरा ने, उन्होंने कहा कि जान बुझ के साजिश के तहत किया जा रहा है, SCPC तोड़न की कोशिश की जा रही है या फिर पंथ दे विच फुट पाउण की कोशिश की जा रही है। उन्होंने मीडिया के मुखातिब होंदिया कई तरह के वड्डे सवाल खड़े किए आ। सो दस दिए कि SCPC प्रधान एडवोकेट हरजिंदर सिंह धामी होरा की अगुवाई दे विच रोस मार्च कढ़िया जा रहा है वक्त वक्त थावां ते, जिसकी जिहड़ी शुरुआत हुई है ਉਹ ਸ੍ਰੀ ਦਮਦਮਾ ਸਾਹਿਬ ਤੋਂ ਇਸ ਰੋਸ ਮਾਰਚ ਦੀ ਸ਼ੁਰੂਆਤ ਹੋਈ ਹੈ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ 'ਤੇ ਦੇਖ ਪਾ ਰਹੇ ਹੋ ਤਸਵੀਰਾਂ ਦੇ ਜ਼ਰੀਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਕਈ ਜਿਹੜੇ ਆਗੂ ਨੇ ਉਹ ਸ਼ਾਮਲ ਨੇ। ਅਤੇ ਖਾਸ ਤੌਰ 'ਤੇ ਇੱਕ ਹੋਰਡਿੰਗ ਦੇ ਵਿੱਚ ਵੀ ਲਿਖਿਆ ਹੋਇਆ ਜਿਸ ਦੇ ਵਿੱਚ ਇਹ ਵੀ ਜ਼ਿਕਰ ਕੀਤਾ ਹੋਇਆ ਅਤੇ ਜਿਹੜਾ ਐਕਟ 2014 ਹੈ ਉਸ ਬਾਬਤ ਵੀ ਜਾਗਰੂਕ ਕਰਨ ਦੀ ਗੱਲਬਾਤ ਆਖੀ ਗਈ ਹੈ ਕਿ ਪੰਜਾਬੀਆਂ ਨੂੰ ਐਕਟ 2014 ਬਾਰੇ ਵੀ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਅਸਲੀਅਤ ਦੇ ਵਿੱਚ ਸਮਝਿਆ ਜਾਵੇ ਕਿ ਅਸਲੀਅਤ ਦੇ ਵਿੱਚ ਇਹ ਐਕਟ ਹੈ ਕੀ ਹੈ, ਜਾਂ ਫਿਰ ਇਹ ਕਹਿ ਲਈਏ ਕਿ SCPC ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਹਿਸਾਬ ਦੇ ਨਾਲ ਹੁਣ ਪਾਰਟੀ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸਵਾਲ ਖੜੇ ਕੀਤੇ ਨੇ ਕਿ ਜਾਣ ਬੁੱਝ ਕੇ ਜਿਹੜਾ ਉਹ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਅੱਜ ਦਾ ਰੋਸ ਮਾਰਚ ਕਿਤੇ ਨਾ ਕਿਤੇ ਇਸ ਤੋਂ ਪਹਿਲਾਂ ਬੀਤੇ ਦਿਨੀ SCPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਅੰਮ੍ਰਿਤਸਰ DC ਨੂੰ ਮੰਗ ਪੱਤਰ ਵੀ ਸੌਂਪਿਆ ਗਿਆ ਸੀ। ਅਤੇ ਨਾਲ ਹੀ ਉਸ ਵਕਤ ਇੱਕ ਪ੍ਰੈਸ ਕਾਨਫਰੰਸ ਦੇ ਜ਼ਰੀਏ ਮੀਡੀਆ ਨਾਲ ਮੁਖਾਤਿਬ ਹੁੰਦਿਆਂ ਧਾਮੀ ਸਾਹਿਬ ਨੇ ਇਹ ਸਟੇਟਮੈਂਟ ਦਿੱਤੀ ਸੀ ਕਿ ਇਸੇ ਫੈਸਲੇ ਨੂੰ ਜਿਹੜੀ ਚੁਣੌਤੀ ਹੈ ਉਹ ਕੇਂਦਰ ਸਰਕਾਰ ਦੇਵੇ, ਯਾਨੀ ਕਿ ਕੇਂਦਰ ਸਰਕਾਰ ਹੀ ਇਸ ਫੈਸਲੇ ਨੂੰ ਚੁਣੌਤੀ ਦੇ ਸਕਦੀ ਹੈ। ਅਤੇ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਏ ਤਾਂ SCPC ਜ਼ਰੂਰ ਇਸ ਨੂੰ ਲੈ ਕੇ ਰੋਸ ਦਾ ਪ੍ਰਗਟਾਵਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ ਅਤੇ ਸਾਫ਼ ਤੌਰ 'ਤੇ ਇਹ ਗੱਲਬਾਤ ਕੀਤੀ ਜਾ ਰਹੀ ਹੈ ਕਿ ਜਾਣ ਬੁੱਝ ਕੇ ਤੋੜਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਅਤੇ RSS ਸੰਬੰਧੀ ਵੀ ਉਹਨਾਂ ਨੇ ਕਾਫ਼ੀ ਕੁਝ ਅਹਿਮ ਜਿਹੜੇ ਸਵਾਲ ਖੜੇ ਕੀਤੇ ਧਾਮੀ ਸਾਹਿਬ ਨੇ, ਅਤੇ ਹੋਰ ਵੀ SCPC ਜਿਹੜੇ ਮੈਂਬਰ ਨੇ ਉਹਨਾਂ ਨੇ ਵੀ ਕਾਫ਼ੀ ਜਿਹੜੇ ਵੱਡੇ ਸਵਾਲ ਖੜੇ ਕੀਤੇ। ਅਤੇ ਸਾਫ਼ ਤੌਰ 'ਤੇ ਇਹੀ ਗੱਲਾਂ ਬਾਤਾਂ ਸਾਂਝੇ ਕੀਤੀਆਂ ਜਾ ਰਹੀਆਂ ਹਰੇਕ ਦੁਆਰਾ ਕਿ ਜਾਣ ਬੁੱਝ ਕੇ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਰਚ ਚੇਤਨਾ ਮਾਰਚ ਜਿਹੜੇ ਹੈਗੇ SCPC ਨੂੰ ਤੋੜਨ ਦੇ ਖਿਲਾਫ ਮਾਰਚ ਜਿਹੜੇ ਦੋਨੋਂ ਤਖ਼ਤ ਸਾਹਿਬ ਤੋਂ ਦਰਬਾਰ ਸਾਹਿਬ ਅਕਾਲ ਤਖ਼ਤ ਸਾਹਿਬ ਤੱਕ ਮਾਰਚ ਹੈ,
ਉਹਦਾ ਸਮਰਥਨ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ। ਅੱਜ ਸਵੇਰੇ ਆਨੰਦਪੁਰ ਸਾਹਿਬ ਤੋਂ ਵੀ ਮਾਰਚ ਚੱਲ ਰਿਹਾ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਵੀ ਮਾਰਚ ਚੱਲ ਰਿਹਾ। ਸੋ ਦੱਸ ਦਈਏ ਕਿ ਸੁਖਵੀਰ ਸਿੰਘ ਬਾਦਲ ਹੋਰਾਂ ਨੇ ਵੀ ਇਹ ਗੱਲਬਾਤ ਸਾਂਝੀ ਕੀਤੀ ਕਿ ਜਾਣ ਬੁੱਝ ਕੇ ਤੋੜਨ ਦੀ ਕੋਸ਼ਿਸ਼ ਹੈ ਜਾਂ ਫਿਰ ਉਹਨੇ ਜਾਣਕਾਰੀ ਦਿੱਤੀ ਹੈ ਕਿ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਇਹ ਰੋਸ ਮਾਰਚ ਸ਼ੁਰੂ ਹੋਇਆ। ਸੋ ਵੱਖ ਵੱਖ ਥਾਵਾਂ 'ਤੇ ਇਹ ਰੋਸ ਮਾਰਚ ਕੀਤਾ ਜਾ ਰਿਹਾ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਰੋਸ ਮਾਰਚ ਕਹਿ ਸਕਦੇ ਹਾਂ ਕਿ ਉੱਥੋਂ ਕਿਤੇ ਨਾ ਕਿਤੇ ਜਦੋਂ SCPC ਨੇ ਸਵਾਲ ਖੜ੍ਹੇ ਕੀਤੇ ਤਾਂ ਅੰਮ੍ਰਿਤਸਰ ਵਿਖੇ ਵੀ ਕਹਿ ਸਕਦੇ ਕਿ DC ਨੂੰ ਮੰਗ ਪੱਤਰ ਸੌਂਪਿਆ ਗਿਆ ਇਸ ਬਾਬਤ, ਅਤੇ ਨਾਲ ਹੀ ਇਹ ਵੀ ਜਾਣਕਾਰੀ ਦਿੱਤੀ ਗਈ ਧਾਮੀ ਸਾਹਿਬ ਹੋਰਾਂ ਦੁਆਰਾ ਕਿ ਪੰਜਾਬੀ ਨੂੰ ਹਰਿਆਣਾ 'ਚ ਬਣਾਏ ਗਏ ਐਕਟ 2014 ਸੰਬੰਧੀ ਜਾਗਰੂਕ ਕੀਤਾ ਜਾਏਗਾ। ਦੇਖੋ, ਸਿੱਖ ਕੌਮ ਨਾਲ ਬਹੁਤ ਵੱਡਾ ਧੱਕਾ ਤਿੰਨੇ ਪਾਰਟੀਆਂ ਨੇ ਕੀਤਾ ਹੈ। ਕਾਂਗਰਸ ਨੇ ਸ਼ੁਰੂਆਤ ਕੀਤੀ, ਆਮ ਆਦਮੀ ਪਾਰਟੀ ਨੇ ਬਹੁਤ ਵੱਡਾ ਯੋਗਦਾਨ ਪਾਇਆ ਉਹਨਾਂ ਦੇ ਵਕੀਲਾਂ ਨੇ, ਅਤੇ ਭਾਰਤੀ ਜਨਤਾ ਪਾਰਟੀ ਨੇ ਉਹਦੇ 'ਤੇ ਮੋੜ ਲਾਈ। ਦੇਖੋ, ਇਹ ਤੋਂ ਬੜਾ ਬੇਇਨਸਾਫੀ ਕੀ ਹੋ ਸਕਦੀ ਹੈ? ਹਰ ਧਰਮ ਦੀ ਆਪਣੀ ਮਰਿਆਦਾ ਹੈ, ਅਤੇ ਜਿਹੜੇ ਧਰਮ ਦੇ ਕਿਸੇ ਵੀ ਧਰਮ ਦੇ ਅੰਦਰ ਦਖਲ ਅੰਦਾਜ਼ੀ ਨਹੀਂ ਹੋਣੀ ਚਾਹੀਦੀ। ਸਾਰੀ ਸਾਜਸਾਂ ਸਰਕਾਰਾਂ ਦੀਆਂ ਉਹਨਾਂ ਨੇ ਦੇਖਿਆ ਕਿ ਸਿੱਖ ਕੌਮ ਦੀ ਤਾਕਤ ਹੀ ਆਪਣੀ ਸੰਸਥਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕੱਲੇ ਦੇਸ਼ ਦੀ ਨਹੀਂ, ਦੁਨੀਆ ਦੀ ਸਿੱਖਾਂ ਦੀ ਪਾਰਲੀਮੈਂਟ ਹੈ, ਇਲੈਕਟਿਡ ਬੋਡੀ ਹੈ। ਕਿਸੇ ਧਰਮ ਵਿੱਚ ਇਲੈਕਸ਼ਨ ਰਾਹੀਂ ਸਿਸਟਮ ਨਹੀਂ ਹੁੰਦਾ ਮੈਨੇਜਮੈਂਟ ਦਾ, ਇਕੱਲੇ ਸਿੱਖ ਧਰਮ 'ਚ ਹੈ। ਸੋ ਤੁਸੀਂ ਸਟੇਟਮੈਂਟ ਸੁਣੀ ਹੈ ਕਿ ਤੋੜਨ ਦੀ ਕੋਸ਼ਿਸ਼ ਹੈ, ਜਾਣ ਬੁੱਝ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਫ਼ ਤੌਰ 'ਤੇ ਸੁਖਵੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਕਿ ਕਿਤੇ ਨਾ ਕਿਤੇ ਜਿਸ ਹਿਸਾਬ ਦੇ ਨਾਲ ਇਹ ਫੈਸਲੇ ਸਾਹਮਣੇ ਆਏ ਨੇ ਤਾਂ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਆ ਸੁਖਵੀਰ ਸਿੰਘ ਬਾਦਲ ਹੋਰਾਂ ਨੇ। ਸੋ ਦੱਸ ਦਈਏ ਕਿ ਸਾਫ਼ ਤੌਰ 'ਤੇ ਇਹ ਵੀ ਲਿਖਿਆ ਜਾ ਰਿਹਾ ਕਿ RSS ਦੀ ਸ਼ਹਿ 'ਤੇ ਸਾਰਾ ਕੁਛ ਹੋ ਰਿਹਾ। ਸੋ ਦੱਸ ਦਈਏ ਕਿ ਪੰਜਾਬੀਆਂ ਨੂੰ ਹਰਿਆਣਾ 'ਚ ਬਣਾਏ ਗਏ ਐਕਟ 2014 ਸੰਬੰਧੀ ਵੀ ਜਾਗਰੂਕ ਕਰਨ ਦੀ ਗੱਲਬਾਤ ਆਖੀ ਹੈ ਧਾਮੀ ਸਾਹਿਬ ਹੋਰਾਂ, ਅਤੇ ਇਸ ਰੋਸ ਮਾਰਚ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਅਤੇ ਸਿੱਖ ਜਥੇਬੰਦੀਆਂ ਵੀ ਸ਼ਾਮਿਲ ਹੋ ਰਹੀਆਂ ਨੇ। ਸੋ ਜਿਸ ਦੀ ਸ਼ੁਰੂਆਤ, ਰੋਸ ਮਾਰਚ ਦੀ ਜਿਹੜੀ ਸ਼ੁਰੂਆਤ ਹੈ ਉਹ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋਈ ਹੈ, ਅਤੇ ਸੁਪਰੀਮ ਕੋਰਟ ਦੇ ਵੱਲੋਂ SCPC ਨੂੰ ਲੈ ਕੇ ਜੋ ਫੈਸਲਾ ਲਿਆ ਗਿਆ ਉਸ 'ਤੇ ਕਿਤੇ ਨਾ ਕਿਤੇ ਨਾ ਖੁਸ਼ ਨਜ਼ਰ ਆਈ ਹੈ SCPC, ਅਤੇ ਰੋਸ ਮਾਰਚ ਕਰਨ ਦਾ ਐਲਾਨ ਕੀਤਾ ਗਿਆ। ਇਸੇ ਤਹਿਤ ਅੱਜ ਵੱਖ ਵੱਖ ਥਾਵਾਂ 'ਤੇ ਜਿਹੜਾ ਰੋਸ ਮਾਰਚ ਕੀਤਾ ਜਾਣਾ, ਜਿਸ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਕਈ ਸੀਨੀਅਰ ਲੀਡਰ ਵੀ, ਕਈ ਹੋਰ ਆਗੂ ਵੀ ਇਸ ਦੇ ਵਿੱਚ ਮੌਜੂਦ ਰਹਿਣਗੇ। ਸੋ ਵੱਖ ਵੱਖ ਥਾਵਾਂ 'ਤੇ ਹਾਲਾਂਕਿ ਰੋਸ ਮਾਰਚ ਸ਼ੁਰੂ ਹੋ ਚੁੱਕਿਆ ਹੈ, ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਏ ਤਾਂ ਹੋਰ ਵੀ ਕਈ ਜਿਹੜੀ ਸਿੱਖ ਜਥੇਬੰਦੀਆਂ ਨੇ ਉਹ ਇਸ ਰੋਸ ਮਾਰਚ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ, ਰੋਸ ਪ੍ਰਗਟਾ ਰਹੀਆਂ ਨੇ, ਅਤੇ ਸਾਫ਼ ਤੌਰ 'ਤੇ ਗੱਲ ਕੀਤੀ ਜਾ ਰਹੀ ਹੈ ਕਿ ਜਾਣ ਬੁੱਝ ਕੇ ਤੋੜਨ ਦੀ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ। ਤਾਂ ਇਸੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਰੋਸ ਮਾਰਚ ਦੇ ਵਿੱਚ ਸੁਖਵੀਰ ਸਿੰਘ ਬਾਦਲ ਸਣੇ ਕਈ ਅਕਾਲੀ ਆਗੂ ਵੀ ਸ਼ਾਮਲ ਨੇ। ਸੋ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਸੋ ਅਕਾਲੀ ਦਲ ਇਸ ਰੋਸ ਮਾਰਚ ਦੇ ਵਿੱਚ ਸ਼ਾਮਲ ਹੋਇਆ, ਅਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਪ੍ਰਧਾਨ ਸੁਖਵੀਰ ਸਿੰਘ ਬਾਦਲ ਅਤੇ ਉਹਨਾਂ ਦੇ ਨਾਲ ਹੋਰ ਵੀ ਕਈ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਇਸ ਰੋਸ ਮਾਰਚ ਦੇ ਵਿੱਚ ਨੇ। ਸੋ ਦੱਸ ਦਈਏ ਕਿ ਪਿਛਲੇ ਦਿਨੀ ਇੱਕ ਮੀਟਿੰਗ ਕੀਤੀ ਗਈ ਸੀ ਜਿਸ ਦੇ ਵਿੱਚ ਖਾਸ ਤੌਰ 'ਤੇ ਅੱਜ ਦੇ ਫੈਸਲੇ ਨੂੰ ਲੈ ਕੇ ਜਿਹੜਾ ਉਸ ਸੰਬੰਧੀ ਵਿਚਾਰਾਂ ਕੀਤੀਆਂ ਗਈਆਂ ਸਨ ਕਿ ਕਿਸ ਹਿਸਾਬ ਦੇ ਨਾਲ ਅੱਜ ਦਾ ਜਿਹੜਾ ਰੋਸ ਮਾਰਚ ਆ ਉਹ ਕੀਤਾ ਜਾਣਾ। ਤਾਂ ਇਸੇ ਤਹਿਤ ਹੀ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਰੋਸ ਮਾਰਚ ਸ਼ੁਰੂ ਹੋ ਚੁੱਕਿਆ।